पुकार टीवी ते बुधवार 31 मार्च 2021 18 चेत नानकशाही संमत 553 बाद दोपहर खबरों के सिलसिले में स्वागत। दिल्ली सिख गुरद्वारा प्रबंधक कमेटी दीआं चोणां नहीं लड़ सकेगा श्रोमणी अकाली दल। चोणां होणगीआं 25 अप्रैल नूं। अज दिल्ली सरकार दे गुरद्वारिआं दे मामलिआं बारे विभाग वल्लों दिल्ली सिख गुरद्वारा प्रबंधक कमेटी दीआं चोणां लड़न वालीआं पार्टीआं दी जारी सूची विच पंजाब दे साबका उप मुख्यमंत्री सुखबीर सिंह बादल की अगवाई हेठले श्रोमणी अकाली दल का नाम नहीं है। नवे कानून मुताबक दिल्ली गुरद्वारा कमेटी दी चोणां हुण सिर्फ धार्मिक पार्टियां ही लड़ सकदियां हन। जिहड़ियां पार्टियां मानता प्राप्त चोणां लड़ सकदियां हन उन्हां विच पंथक सेवा दल, आम अकाली दल, जागो, जग आसरा, गुरु ओट, जथेदार संतोख सिंह, पंथक अकाली लहर, सिख सद्भावना दल ते श्रोमणी अकाली दल दिल्ली शामिल हन। दिल्ली सिख गुरद्वारा प्रबंधक कमेटी दीआं चोणां 25 अप्रैल नूं होणगीआं। नामजदगी पत्र दाखिल करने की प्रक्रिया शुरू हो गई है अते उम्मीदवार 7 अप्रैल तक नामजदगी पत्र दाखिल कर सकते हैं। नामजदगी पत्रां की पड़ताल 8 अप्रैल नूं कीती जाएगी अते उम्मीदवारां लई नाम वापसी की आखिरी तरीक 10 अप्रैल है। वोटां की गिणती 28 अप्रैल नूं कीती जाएगी। गुरु नानक देव यूनीवर्सिटी वालों प्रीख्यावां 10 अप्रैल तक मुलतवी कर दित्तियां गईआं हन। गुरु नानक देव यूनीवर्सिटी ने पहली तो 10 अप्रैल तक लईआं जाण वालीआं सारीआं थ्योरी प्रीख्यावां समेत एजुकेशन कॉलेजां विच चल रहे कोर्सां दीआं प्रीख्यावां अते अंडर क्रैडिट बेस्ड एवैल्यूएशन सिस्टम दीआं प्रीख्यावां पंजाब सरकार दीआं कोविड-19 हदायतां आउण कारण अगले हुक्मां तक मुलतवी कर दित्तियां हन। यूनीवर्सिटी के प्रोफेसर इंचार्ज प्रीख्यावां डॉक्टर मनोज कुमार ने दस्सिया कि 20 मार्च तो 10 अप्रैल तक मुलतवी कीतियां प्रीख्यावां लई नवीआं मितियां दी सूचना बाद विच दित्ती जाएगी। उन्हां समूह संबंधित प्रीख्यार्थियों नूं हदायत की है कि प्रीख्यावां दी नवीं मिति संबंधी जानकारी लैण लई केंद्र निगरान मुखी विभाग प्रिंसीपल नाल संपर्क किया जाए। प्राइवेट स्कूलों वालों स्कूल खुलवाने लई प्रदर्शन ते रोस मार्च किए गए। फैडरेशन ऑफ प्राइवेट स्कूल्स एंड एसोसीएशन ऑफ पंजाब के सदे ते वख-वख थावां ते विद्यार्थियों के मापियां अध्यापकां निजी स्कूलों नाल जुड़े बसों के मालकां ड्राइवरां कंडक्टरां अते दर्जा चार कर्मचारियों वालों स्कूलों नूं बंद करन दे फैसले नूं सियासी करोना करार दिता है। एसोसीएशन के सूबा प्रधान जगजीत सिंह ने कहा कि सरकार के स्कूल बंद करने के फैसले खिलाफ़ अज पंजाब भर के डिप्टी कमिश्नर अगे पंजाब सरकार खिलाफ़ प्रदर्शन किए गए हैं। उन्होंने कहा कि पिछले साल वांग जेकर मुड़ स्कूल बंद हो गए तो विद्यार्थियों की पढ़ाई के नाल नाल स्कूलों नाल जुड़े ट्रांसपोर्टर कंडक्टर ड्राइवर ते होर मुलाजमान की आर्थिक हालत बद तो बदतर हो जाएगी। एसोसीएशन ने पंजाब सरकार तो मांग की कि करोना तो बचाव के पुख्ता प्रबंध करके स्कूल खोले जाण। मुख्तार अंसारी नूं अज मोहाली अदालत विच पेश किया गया। उसते यूपी सने होर थावां ते वड्डे अपराधिक मामले दर्ज हन। पिछले दिनी सुप्रीम कोर्ट ने अंसारी नूं पंजाब तो यूपी की जेल में तब्दील करन दे हुक्म दित्ते सन। अंसारी नूं यूपी नंबर की एंबूलेंस विच मोहाली अदालत विच लिआंदा गया है। अद्धे घंटे तो वध समा हो चुका सी। उस नूं एंबूलेंस चों काफ़ी देर बाहर नहीं कढ़िया गया जदों कि पुलिस धुप्प विच बाहर खड़ी पहरा दिंदी रही। इस तों बाद अंसारी नूं व्हीलचेयर ते गड्डी विचों बाहर लिआंदा गया ते अदालत विच पेश कर दित्ता गया। मुख्तार अंसारी दी पत्नी अशवा अंसारी ने राष्ट्रपति रामनाथ कोविंद नूं पत्र भेज के अपने पति की सुरक्षा की मंग की है। उसने कहा है कि उसके पति पंजाब की जेल में हैं ते सुप्रीम कोर्ट के हुक्मां ते उन्हां नूं यूपी लियाउण दौरान उन्हां दी सुरक्षा यकीनी बनाई जावे। अशफा ने कहा कि मुख्तार अंसारी एक मामले विच मौके दे गवाह हन जिस विच भाजपा दे विधान परिषद मैंबर ते माफिया ब्रजेश सिंह ते त्रिपवन सिंह मुलजम हन। अशफा मुताबक ये दोवें सरकारी तंत्र नाल कथित मिली भुगत करके उसके पति नूं मारन की धमकी दे रहे हैं। इसलिए मुख्तार अंसारी नूं पंजाब तों यूपी लियाउण मौके मुकाबले विच मारिया जा सकता है। आम आदमी पार्टी हुण पंजाब च मुफ्त बिजली दे मुद्दियां ते जन अंदोलन करेगी। जलंधर दे सर्किट हाउस च प्रैस कॉन्फ्रेंस नाल गलबात करदे होए भगवंत मान ने कहा कि जे दिल्ली च केजरीवाल सरकार लोगों मुफ्त च बिजली दे सकती है तो
ਤਾਂ ਪੰਜਾਬ 'ਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿਉਂ ਨਹੀਂ ਦੇ ਰਹੇ? ਮਾਨ ਨੇ ਕਿਹਾ ਕਿ ਪੰਜਾਬ 'ਚ ਮੁਫ਼ਤ ਬਿਜਲੀ ਨੂੰ ਲੈ ਕੇ ਆਮ ਆਦਮੀ ਪਾਰਟੀ 7 ਅਪ੍ਰੈਲ ਤੋਂ ਜਨ ਅੰਦੋਲਨ ਕਰੇਗੀ ਅਤੇ ਪਿੰਡ ਤੋਂ ਲੈ ਕੇ ਸ਼ਹਿਰਾਂ ਤੱਕ ਇਸ ਮੁੱਦੇ ਨੂੰ ਚਲਾਏਗੀ। ਰਾਘਵ ਚੱਡਾ ਨੇ ਕਿਹਾ ਕਿ ਦਿੱਲੀ 'ਚ ਕੇਜਰੀਵਾਲ ਸਰਕਾਰ 228 ਯੂਨਿਟ ਤੋਂ ਜ਼ਿਆਦਾ ਯੂਨਿਟ ਦੇ ਆਉਣ ਵਾਲੇ ਬਿੱਲਾਂ ਨਾਲ ਕੋਈ ਵੀ ਚਾਰਜ ਵਸੂਲ ਨਹੀਂ ਕਰ ਰਹੀ, ਪਰ ਪੰਜਾਬ 'ਚ 100 ਯੂਨਿਟ ਜਾਂ ਉਸ ਨਾਲ ਜ਼ਿਆਦਾ ਯੂਨਿਟ ਆਉਣ 'ਤੇ ਵੀ ਲੋਕਾਂ ਨੂੰ ਭਾਰੀ ਬਿੱਲ ਦੇਣਾ ਪੈਂਦਾ ਹੈ। ਕਈ ਮਾਮਲਿਆਂ 'ਚ ਤਾਂ ਖਪਤਕਾਰਾਂ ਨੇ ਬਿਜਲੀ ਇਸਤੇਮਾਲ ਵੀ ਨਹੀਂ ਕੀਤੀ ਹੁੰਦੀ, ਤਦ ਵੀ ਹਜ਼ਾਰਾਂ ਰੁਪਏ ਦੀ ਬਿਜਲੀ ਦਾ ਬਿੱਲ ਆ ਰਿਹਾ ਹੈ। 1 ਅਪ੍ਰੈਲ ਤੋਂ ਪੰਜਾਬ ਦੀਆਂ ਔਰਤਾਂ ਸਰਕਾਰੀ ਬੱਸਾਂ ਵਿੱਚ ਮੁਫ਼ਤ ਸਫ਼ਰ ਕਰਿਆ ਕਰਨਗੀਆਂ। ਇਸ ਸਹੂਲਤ ਨੂੰ ਅੱਜ ਦੀ ਕੈਬਨਿਟ ਬੈਠਕ ਵਿੱਚ ਅਧਿਕਾਰਤ ਤੌਰ 'ਤੇ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਜਲਦ ਹੀ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਇਸ ਦਾ ਅਧਿਕਾਰਤ ਤੌਰ 'ਤੇ ਐਲਾਨ ਕਰਨਗੇ। ਜ਼ਿਕਰਯੋਗ ਹੈ ਕਿ ਇਸ ਸਕੀਮ ਦਾ ਐਲਾਨ 5 ਮਾਰਚ ਨੂੰ ਹੋਏ ਪੰਜਾਬ ਵਿਧਾਨ ਸਭਾ ਬਜਟ ਇਜਲਾਸ ਵਿੱਚ ਕੀਤਾ ਗਿਆ ਸੀ। ਪਸ਼ੂਆਂ ਦੇ ਵਾੜੇ ਵੀ PPP ਜਾਣੀ ਕਿ ਜਨਤਕ ਨਿੱਜੀ ਭਾਈਵਾਲੀ ਦੇ ਦਾਇਰੇ ਵਿੱਚ ਆ ਗਏ ਹਨ। ਅਵਾਰਾ ਪਸ਼ੂਆਂ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਪਸ਼ੂਆਂ ਦੇ ਵਾੜਿਆਂ ਨੂੰ PPP ਪ੍ਰਣਾਲੀ ਤਹਿਤ ਲਿਆਉਣ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਲੋੜ ਪੈਣ 'ਤੇ ਇਸ ਨੀਤੀ 'ਚ ਮੁੱਖ ਮੰਤਰੀ ਬਦਲਾਅ ਵੀ ਕਰ ਸਕਦੇ ਹਨ, ਜਿਸ ਲਈ ਕੈਬਨਿਟ ਵੱਲੋਂ ਉਹਨਾਂ ਨੂੰ ਹੱਕ ਦਿੱਤਾ ਗਿਆ ਹੈ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਮੇਤ 5 ਪਵਿੱਤਰ ਸਰੋਵਰਾਂ ਨੂੰ ਜਲ ਸਪਲਾਈ ਕਰਨ ਵਾਲੀ ਹੰਸਲੀ ਦੀ ਕਾਰ ਸੇਵਾ ਆਰੰਭ ਹੋ ਗਈ ਹੈ। ਅਪਰ ਬਾਰੀ ਦੁਆਬ ਨਹਿਰ ਤਾਰਾਂ ਵਾਲਾ ਪੁਲ ਤੋਂ ਸ੍ਰੀ ਦਰਬਾਰ ਸਾਹਿਬ ਸਮੇਤ 5 ਪਵਿੱਤਰ ਸਰੋਵਰਾਂ ਨੂੰ ਜਲ ਸਪਲਾਈ ਕਰਨ ਵਾਲੀ ਹੰਸਲੀ ਦੀ ਕਾਰ ਸੇਵਾ ਅੱਜ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲਿਆਂ ਵੱਲੋਂ ਆਰੰਭ ਕੀਤੀ ਗਈ। ਉਹਨਾਂ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਜਲ ਇਕੱਠਾ ਕਰਨ ਵਾਲੇ ਵਾਟਰ ਟੈਂਕ ਦੀ ਸੇਵਾ 2-3 ਦਿਨ ਵਿੱਚ ਮੁਕੰਮਲ ਹੋ ਜਾਵੇਗੀ। ਅੱਜ ਕਾਰ ਸੇਵਾ ਦੀ ਆਰੰਭਤਾ ਮੌਕੇ ਬਾਬਾ ਅਮਰੀਕ ਸਿੰਘ ਤੋਂ ਇਲਾਵਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਵਰਪਾਲ, ਸ਼੍ਰੋਮਣੀ ਕਮੇਟੀ ਮੈਂਬਰ ਹਰਜਾਪ ਸਿੰਘ ਸੁਲਤਾਨਵਿੰਡ, ਸੰਤ ਬਾਬਾ ਜੌਲਾਂ ਵਾਲੇ ਸਰਦਾਰ ਜਸਵਿੰਦਰ ਸਿੰਘ ਜੱਸੀ ਅਤੇ ਮੈਨੇਜਰ ਗੁਰਿੰਦਰ ਸਿੰਘ ਮਥਰੇਵਾਲ ਸਮੇਤ ਹੋਰ ਸ਼ਖਸੀਅਤਾਂ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਇਸ ਹੰਸਲੀ ਤੋਂ ਸ੍ਰੀ ਦਰਬਾਰ ਸਾਹਿਬ, ਸ੍ਰੀ ਸੰਤੋਖਸਰ ਸਾਹਿਬ, ਸ੍ਰੀ ਕੌਲਸਰ ਸਾਹਿਬ, ਸ੍ਰੀ ਭਵੇਕਸਰ ਸਾਹਿਬ ਅਤੇ ਸ੍ਰੀ ਰਾਮਸਰ ਸਾਹਿਬ ਦੇ ਸਰੋਵਰਾਂ ਨੂੰ ਅੱਪਰ ਬਾਰੀ ਦੁਆਬ ਨਹਿਰ ਤੋਂ ਜਲ ਦੀ ਸਪਲਾਈ ਹੁੰਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਧਾਰੀ ਵਿਦਿਆਰਥੀਆਂ ਨੂੰ ਵਜ਼ੀਫਿਆਂ ਦੀ ਵੰਡ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰਿਆਂ ਵਿੱਚ ਪੜ੍ਹਦੇ ਅੰਮ੍ਰਿਤਧਾਰੀ ਵਿਦਿਆਰਥੀਆਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਨੇ ਵਜ਼ੀਫੇ ਵਜੋਂ 65 ਲੱਖ ਰੁਪਏ ਤੋਂ ਵੱਧ ਰਾਸ਼ੀ ਦੇ ਚੈੱਕ ਤਕਸੀਮ ਕੀਤੇ। ਇਹ ਵਜ਼ੀਫਾ ਰਾਸ਼ੀ ਸਾਲ 2019-2020 ਅਤੇ 2020-2021 ਨਾਲ ਸੰਬੰਧਿਤ ਵਿਦਿਆਰਥੀਆਂ ਨੂੰ ਦਿੱਤੀ ਗਈ ਹੈ। ਦੱਸਣਯੋਗ ਹੈ ਕਿ ਸ਼੍ਰੋਮਣੀ ਕਮੇਟੀ ਦੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਅੰਮ੍ਰਿਤਧਾਰੀ ਵਿਦਿਆਰਥੀਆਂ ਨੂੰ ਹਰ ਸਾਲ ਵਜ਼ੀਫਾ ਦੇਣ ਦਾ ਫੈਸਲਾ ਕੀਤਾ ਹੋਇਆ ਹੈ। ਵਜ਼ੀਫਾ ਰਾਸ਼ੀ ਵਿੱਚ ਵੱਖ ਵੱਖ ਵਰਗਾਂ ਤਹਿਤ 8ਵੀਂ ਤੋਂ 10ਵੀਂ ਤੱਕ 3500 ਰੁਪਏ, 10ਵੀਂ ਤੋਂ 12ਵੀਂ ਤੱਕ 5000 ਰੁਪਏ, ਗ੍ਰੈਜੂਏਟ ਪੱਧਰ ਲਈ 8000 ਰੁਪਏ ਅਤੇ MA ਵਿਦਿਆਰਥੀਆਂ ਲਈ 10000 ਰੁਪਏ ਦਿੱਤੇ ਜਾਂਦੇ ਹਨ। ਅੱਜ ਵਜ਼ੀਫਾ ਰਾਸ਼ੀ ਪ੍ਰਾਪਤ ਕਰਨ ਵਾਲਿਆਂ ਵਿੱਚ 32 ਸਕੂਲਾਂ ਦੇ 546 ਅਤੇ 29 ਕਾਲਜਾਂ ਦੇ 584 ਵਿਦਿਆਰਥੀ ਸ਼ਾਮਲ ਸਨ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰਤ ਵਿਖੇ 5 ਸਿੰਘ ਸਾਹਿਬਾਨ ਦੀ ਬੈਠਕ ਹੋਈ। ਬੈਠਕ ਸ਼ੁਰੂ ਹੋਣ ਤੋਂ ਪਹਿਲਾਂ ਅਰਦਾਸ ਕੀਤੀ ਗਈ। ਇਸ ਬੈਠਕ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਤੋਂ ਇਲਾਵਾ ਜਥੇਦਾਰ ਰਘਵੀਰ ਸਿੰਘ, ਜਥੇਦਾਰ ਰਣਜੀਤ ਸਿੰਘ ਗੌਰ, ਜਥੇਦਾਰ ਜਗਤਾਰ ਸਿੰਘ ਅਤੇ 5 ਪਿਆਰੇ ਮੰਗਲ ਸਿੰਘ ਜੀ, ਭਾਈ ਦਲਵਾਗ ਸਿੰਘ ਜੀ ਮੌਜੂਦ ਸਨ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚੱਲ ਰਹੀ ਕਾਰਵਾਈ ਦੌਰਾਨ ਚੀਫ਼ ਖਾਲਸਾ ਦੀਵਾਨ ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰ ਪੇਸ਼ ਹੋਏ। ਇਸ ਬੈਠਕ ਵਿੱਚ ਪ੍ਰਧਾਨ ਨਿਰਮਲ ਸਿੰਘ ਤੋਂ ਇਲਾਵਾ ਭਾਗ ਸਿੰਘ ਅਣਖੀ, ਇੰਦਰਵੀਰ ਸਿੰਘ ਨਿੱਜਰ, ਸ਼ਿਵਿੰਦਰ ਸਿੰਘ ਕੱਥੂ ਨੰਗਲ, ਹਰਮਿੰਦਰ ਸਿੰਘ ਫਰੀਡਮ ਅਤੇ ਅਜੀਤ ਸਿੰਘ ਬਸਰਾ ਪੇਸ਼ ਹੋਏ। ਜ਼ਿਕਰਯੋਗ ਹੈ ਕਿ ਚੀਫ਼ ਖਾਲਸਾ ਦੀਵਾਨ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਕੀਤੀਆਂ ਹਦਾਇਤਾਂ ਦੀ ਉਲੰਘਣਾ ਕਰਦਾ ਆ ਰਿਹਾ ਹੈ। ਇਤਰਾਜ਼ ਹੈ ਜੋ ਚੀਫ਼ ਖਾਲਸਾ ਦੀਵਾਨ ਦੇ ਵਿਧਾਨ ਦੀ ਉਲੰਘਣਾ ਕਰਕੇ ਬਣੇ ਹੋਏ ਹਨ ਅਤੇ ਚੀਫ਼ ਖਾਲਸਾ ਦੀਵਾਨ ਦੇ ਵਿਧਾਨ ਦੀ ਪਾਲਣਾ ਨਹੀਂ ਕਰਦੇ ਹਨ। ਇਹ ਵੀ ਕਿ ਚੀਫ਼ ਖਾਲਸਾ ਦੀਵਾਨ ਦੇ ਵਿਧਾਨ ਦੀ ਉਲੰਘਣਾ ਕਰਕੇ ਕੁਝ ਮੈਂਬਰਾਂ ਨੂੰ ਕੱਢ ਦਿੱਤਾ ਗਿਆ ਹੈ। ਅੱਜ ਇਸ ਮੌਕੇ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਚੀਫ਼ ਖਾਲਸਾ ਦੀਵਾਨ ਨੂੰ ਹਦਾਇਤ ਕੀਤੀ ਗਈ ਕਿ ਉਹ 2 ਮਹੀਨੇ ਦੇ ਅੰਦਰ ਅੰਦਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਕਰਨ ਲਈ ਪਾਬੰਦ ਹੋਣ।
ਇੱਥੋਂ ਤੱਕ ਕਿ ਹਦਾਇਤ ਕੀਤੀ ਗਈ ਕਿ ਜਿਹੜੇ ਚੀਫ ਖਾਲਸਾ ਦੀਵਾਨ ਮੈਂਬਰ ਅੰਮ੍ਰਿਤਧਾਰੀ ਨਹੀਂ ਹਨ ਉਹ ਅੰਮ੍ਰਿਤਧਾਰੀ ਹੋਣ ਅਤੇ ਜੋ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਕੋਈ ਢਲਿਆਈ ਕਰਦੇ ਹਨ ਜਾਂ ਪਤਿਤ ਹਨ ਜਾਂ ਕੋਈ ਵੀ ਅੰਮ੍ਰਿਤਧਾਰੀ ਹੋਣ ਦੀ ਉਲੰਘਣਾ ਕਰਦੇ ਹਨ ਉਹ ਪੰਜ ਤਖ਼ਤ ਸਾਹਿਬਾਨਾਂ ਦੇ ਕਿਸੇ ਵੀ ਤਖ਼ਤ ਸਾਹਿਬਾਨ 'ਤੇ ਪੇਸ਼ ਹੋ ਕੇ ਆਪਣੀ ਭੁੱਲ ਬਖਸ਼ਾਉਣ ਅਤੇ ਦੁਬਾਰਾ ਅੰਮ੍ਰਿਤ ਛਕਣ। ਅਕਾਲ ਤਖ਼ਤ ਸਾਹਿਬ ਵੱਲੋਂ ਚੀਫ ਖਾਲਸਾ ਦੀਵਾਨ ਨੂੰ ਆਦੇਸ਼ ਕੀਤਾ ਗਿਆ ਹੈ ਕਿ ਜੋ ਵੀ ਮੈਂਬਰ ਚੀਫ ਖਾਲਸਾ ਦੀਵਾਨ ਦੀ ਨਿਯਮਾਵਲੀ ਦੀ ਉਲੰਘਣਾ ਕਰ ਰਹੇ ਹਨ ਉਹਨਾਂ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ ਅਤੇ ਉਹਨਾਂ ਮੈਂਬਰਾਂ ਦਾ ਵੀ ਫਰਜ਼ ਬਣਦਾ ਹੈ ਕਿ ਜੇਕਰ ਉਹ ਨਿਯਮਾਵਲੀ ਦੀ ਪਾਲਣਾ ਨਹੀਂ ਕਰਨੀ ਚਾਹੁੰਦੇ ਤਾਂ ਉਹ ਆਪਣੇ ਅਸਤੀਫੇ ਦੇ ਕੇ ਸਿੱਖ ਕੌਮ ਦੀ ਇਸ ਵਕਾਰੀ ਸੰਸਥਾ ਤੋਂ ਲਾਂਭੇ ਹੋਣ। ਇਸ ਮੌਕੇ ਪੱਤਰਕਾਰਾਂ ਵੱਲੋਂ ਜਦੋਂ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਸਵਾਲ ਕੀਤਾ ਗਿਆ ਕਿ ਸਰਦਾਰ ਅਮਰੀਕ ਸਿੰਘ ਅਜਨਾਲਾ ਦਾ ਜੋ ਸਪਸ਼ਟੀਕਰਨ ਆਇਆ ਹੈ ਅਤੇ ਉਸ ਸੰਬੰਧੀ ਤੁਹਾਡੀ ਕੀ ਰਾਏ ਹੈ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਅਜਨਾਲਾ ਵੱਲੋਂ ਭੇਜਿਆ ਗਿਆ ਸਪਸ਼ਟੀਕਰਨ ਬਿਲਕੁਲ ਬੇਹੁਦਾ ਹੈ। ਉਹਨਾਂ ਦੇ ਸਪਸ਼ਟੀਕਰਨ ਦੇ ਵਿੱਚ ਕੁਛ ਵੀ ਸਪਸ਼ਟ ਨਹੀਂ ਹੁੰਦਾ ਹੈ। ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਉਹ ਆਪਣਾ ਸਪਸ਼ਟੀਕਰਨ ਸਹੀ ਰੂਪ ਵਿੱਚ ਪੇਸ਼ ਕਰਨ। ਦਿੱਲੀ 'ਚ 26 ਜਨਵਰੀ ਦੇ ਡਾਇਰੈਕਟਰ ਰੈਲੀ ਦੌਰਾਨ ਹਿੰਸਾ ਮਾਮਲੇ 'ਚ ਮੁਲਜ਼ਮ ਪੰਜਾਬੀ ਅਦਾਕਾਰ ਦੀਪ ਸਿੱਧੂ ਦੀ ਜ਼ਮਾਨਤ ਪਟੀਸ਼ਨ 'ਤੇ ਬੁੱਧਵਾਰ ਨੂੰ ਸੁਣਵਾਈ ਨਹੀਂ ਹੋ ਸਕੀ। ਦਿੱਲੀ ਦੀ ਇੱਕ ਅਦਾਲਤ ਨੇ ਮਾਮਲੇ ਦੀ ਸੁਣਵਾਈ ਮੁਲਤਵੀ ਕਰ ਦਿੱਤੀ। ਖੇਤੀ ਕਾਨੂੰਨਾਂ ਦੇ ਵਿਰੋਧ 'ਚ 26 ਜਨਵਰੀ ਨੂੰ ਕੱਢੀ ਗਈ ਟਰੈਕਟਰ ਰੈਲੀ ਦੌਰਾਨ ਲਾਲ ਕਿਲ੍ਹੇ 'ਤੇ ਹਿੰਸਾ, ਨਿਸ਼ਾਨ ਸਾਹਿਬ ਦਾ ਝੰਡਾ ਲਹਿਰਾਉਣ ਅਤੇ ਹੁੱਲੜਬਾਜ਼ੀ 'ਚ ਸ਼ਾਮਲ ਰਹੇ ਪੰਜਾਬੀ ਅਦਾਕਾਰ ਦੀਪ ਸਿੱਧੂ ਨੇ ਜ਼ਮਾਨਤ ਪਟੀਸ਼ਨ ਦਾਇਰ ਕੀਤੀ, ਜਿਸ 'ਤੇ ਅੱਜ 30,000 ਕੋਰਟ 'ਚ 2 ਵਜੇ ਸੁਣਵਾਈ ਹੋਵੇਗੀ। ਸੁਣਵਾਈ ਦੌਰਾਨ ਕੋਰਟ ਨੇ ਦਿੱਲੀ ਪੁਲਿਸ ਨੂੰ ਜਲਦ ਤੋਂ ਜਲਦ ਜਵਾਬ ਦਾਖਲ ਕਰਨ ਨੂੰ ਕਿਹਾ। ਪੱਛਮੀ ਬੰਗਾਲ ਵਿਧਾਨ ਸਭਾ ਚੋਣਾਂ ਦੇ ਦੂਸਰੇ ਪੜਾਅ ਲਈ ਪ੍ਰਚਾਰ ਸੋਮਵਾਰ ਨੂੰ ਖਤਮ ਹੋ ਗਿਆ। ਨੰਦੀਗ੍ਰਾਮ ਦੀ ਬੇਸ਼ਕੀਮਤੀ ਸੀਟ ਦੇ ਨਾਲ ਨਾਲ 1 ਅਪ੍ਰੈਲ ਨੂੰ 29 ਹੋਰ ਸੀਟਾਂ 'ਤੇ ਚੋਣਾਂ ਹੋਣੀਆਂ ਹਨ। ਨੰਦੀਗ੍ਰਾਮ ਸੀਟ 'ਤੇ ਪੱਛਮੀ ਬੰਗਾਲ ਚੋਣਾਂ ਦੇ ਵਿੱਚ ਸਭ ਤੋਂ ਦਿਲਚਸਪ ਮੁਕਾਬਲਾ ਹੈ। CM ਮਮਤਾ ਬੈਨਰਜੀ ਅਤੇ ਉਹਨਾਂ ਦੇ ਸਾਬਕਾ ਪਾਰਟੀ ਸਹਿਯੋਗੀ ਅਤੇ ਭਾਜਪਾ ਉਮੀਦਵਾਰ ਸ਼ੁਭੇਂਦੂ ਅਧਿਕਾਰੀ ਦੇ ਵਿਚਕਾਰ ਮੁਕਾਬਲਾ ਹੈ। ਅਧਿਕਾਰੀ ਨੇ ਪਿਛਲੇ ਸਾਲ ਦਸੰਬਰ 'ਚ ਭਾਜਪਾ 'ਚ ਸ਼ਾਮਲ ਹੋਣ ਲਈ TMC ਛੱਡ ਦਿੱਤੀ ਸੀ। ਇਸੇ ਵਿੱਚ ਅਸਾਮ 'ਚ ਵਿਧਾਨ ਸਭਾ ਚੋਣਾਂ ਲਈ ਦੂਸਰੇ ਪੜਾਅ ਦਾ ਪ੍ਰਚਾਰ ਮੰਗਲਵਾਰ ਨੂੰ ਖਤਮ ਹੋ ਗਿਆ, ਜਿਸ ਵਿੱਚ ਸੱਤਾਧਾਰੀ NDA ਕਾਂਗਰਸ ਨੇ 39 ਸੀਟਾਂ 'ਤੇ ਵੋਟਰਾਂ ਨੂੰ ਲੁਭਾਉਣ ਲਈ ਸਖ਼ਤ ਮਿਹਨਤ ਕੀਤੀ। ਇੱਥੇ ਵੀ 1 ਅਪ੍ਰੈਲ ਨੂੰ ਵੋਟਿੰਗ ਹੋਣੀ ਹੈ। ਇਸ ਦੂਸਰੇ ਪੜਾਅ ਦੀਆਂ ਚੋਣਾਂ ਨਾਲ 345 ਉਮੀਦਵਾਰਾਂ ਦੇ ਭਵਿੱਖ ਦਾ ਫੈਸਲਾ ਹੋਵੇਗਾ। ਮੁੱਖ ਮੁਕਾਬਲਾ ਭਾਜਪਾ ਅਤੇ ਕਾਂਗਰਸ ਦੀ ਅਗਵਾਈ ਵਾਲੇ ਗੱਠਜੋੜ ਵਿੱਚ ਦੇਖਿਆ ਜਾ ਰਿਹਾ ਹੈ। ਭਾਜਪਾ ਦੀ ਅਗਵਾਈ ਵਾਲੇ ਗੱਠਜੋੜ 'ਚ ਅਸੋਮ ਗਣ ਪ੍ਰੀਸ਼ਦ, AGP ਅਤੇ ਯੂਨਾਈਟਿਡ ਪੀਪਲਸ ਪਾਰਟੀ ਲਿਬਰਲ UPPL ਵੀ ਸ਼ਾਮਲ ਹੈ। ਮੁਲਾਜ਼ਮਾਂ ਦੀ ਬੇਸਿਕ ਤਨਖਾਹ ਅਤੇ PF ਦੀ ਗਿਣਤੀ 'ਚ ਨਹੀਂ ਆਵੇਗਾ ਬਦਲਾਅ। ਭਾਰਤ ਸਰਕਾਰ 4 ਨਵੇਂ ਲੇਬਰ ਕੋਡਸ ਨੂੰ ਅਗਲੇ ਵਿੱਤੀ ਸਾਲ ਯਾਨੀ 1 ਅਪ੍ਰੈਲ ਤੋਂ ਲਾਗੂ ਨਹੀਂ ਕਰ ਰਹੀ ਹੈ। ਸੂਬਾ ਅਜੇ ਇਹਨਾਂ ਕੋਡਸ ਨਾਲ ਸੰਬੰਧਿਤ ਨਿਯਮਾਂ ਨੂੰ ਅੰਤਿਮ ਰੂਪ ਦੇ ਰਿਹਾ ਹੈ। ਇਸ ਦਾ ਮਤਲਬ ਹੈ ਕਿ ਅਗਲੇ ਮਹੀਨੇ ਤੋਂ ਨਿੱਜੀ ਮੁਲਾਜ਼ਮਾਂ ਦੀ ਟੇਕ ਹੋਮ ਤਨਖਾਹ ਅਤੇ PF ਯੋਗਦਾਨ 'ਚ ਕੋਈ ਬਦਲਾਅ ਨਹੀਂ ਆਵੇਗਾ। ਜਦੋਂ ਇਹ ਲੇਬਰ ਕੋਡ ਲਾਗੂ ਹੋ ਜਾਵੇਗਾ ਉਸ ਤੋਂ ਬਾਅਦ ਹੀ ਮੁਲਾਜ਼ਮਾਂ ਦੀ ਬੇਸਿਕ ਤਨਖਾਹ ਅਤੇ PF ਦੀ ਗਿਣਤੀ 'ਚ ਮਹੱਤਵਪੂਰਨ ਬਦਲਾਅ ਹੋਵੇਗਾ। ਇਹਨਾਂ 4 ਲੇਬਰ ਕੋਡ 'ਚ ਤਨਖਾਹ, ਮਜ਼ਦੂਰੀ ਕੋਡ, ਉਦਯੋਗਿਕ ਸੰਬੰਧਾਂ 'ਤੇ ਕੋਡ, ਕੰਮ ਵਿਸ਼ੇਸ਼ ਨਾਲ ਜੁੜੀ ਸੁਰੱਖਿਆ, ਸਿਹਤ 'ਤੇ ਕੰਮ ਕਰਨ ਵਾਲੀਆਂ ਥਾਵਾਂ ਦੀ ਦਿਸ਼ਾਵਾਂ 'ਤੇ ਕੋਡ ਅਤੇ ਸਮਾਜਿਕ ਅਤੇ ਵਪਾਰਕ ਸੁਰੱਖਿਆ ਕੋਡ ਸ਼ਾਮਲ ਹਨ। ਕਿਰਤ ਮੰਤਰਾਲੇ ਨੇ ਪਹਿਲਾਂ ਇਹਨਾਂ ਲੇਬਰ ਕੋਡਸ ਨੂੰ ਨਵੇਂ ਵਿੱਤੀ ਸਾਲ ਅਰਥਾਤ 1 ਅਪ੍ਰੈਲ 2021 ਤੋਂ ਲਾਗੂ ਕਰਨ ਦੀ ਕਲਪਨਾ ਕੀਤੀ ਸੀ। PTI ਨੂੰ ਇੱਕ ਸੂਤਰ ਨੇ ਦੱਸਿਆ ਕਿ ਰਾਜਾਂ ਨੇ ਇਹਨਾਂ 4 ਕੋਡਾਂ ਤਹਿਤ ਨਿਯਮਾਂ ਨੂੰ ਅਜੇ ਅੰਤਿਮ ਰੂਪ ਨਹੀਂ ਦਿੱਤਾ ਹੈ, ਇਸ ਲਈ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਨੂੰ ਫਿਲਹਾਲ ਟਾਲ ਦਿੱਤਾ ਗਿਆ ਹੈ। ਸੂਤਰਾਂ ਅਨੁਸਾਰ ਕੁਝ ਰਾਜਾਂ ਨੇ ਮਸੌਦਾ ਨਿਯਮਾਂ ਨੂੰ ਸਰਕੂਲੇਟ ਕੀਤਾ ਸੀ। ਇਹਨਾਂ ਰਾਜਾਂ 'ਚ ਉੱਤਰ ਪ੍ਰਦੇਸ਼, ਬਿਹਾਰ, ਮੱਧ ਪ੍ਰਦੇਸ਼, ਹਰਿਆਣਾ ਅਤੇ ਉੱਤਰਾਖੰਡ ਸ਼ਾਮਲ ਹਨ। ਖਬਰਾਂ ਦਾ ਸਮਾਂ ਸਮਾਪਤ ਹੋਇਆ। ਪੁਕਾਰ TV ਨਾਲ ਬਣੇ ਰਹਿਣ ਲਈ ਧੰਨਵਾਦ। ਪੁਕਾਰ TV ਲਈ ਰਿਸ਼ਪਾਲ ਸਿੰਘ।